खबर हुशियारपुर के बस स्टैंड तो सामने आ रही है जिथे पंजाब रोडवे की बस जो हुशियारपुर तो लुधियाना वल नूं जा रही है शाम के टाइम सवारियां अते कंडक्टर का लड़ाई झगड़े का नित दा ही काम बन गया है जिस वल सरकार अते पंजाब रोडवेज के अधिकारियों का बिल्कुल भी ध्यान नहीं जा रहा। खचा खच सवारियां नाल भरी बस में ज़्यादातर आधार कार्ड वाली औरतां ही सफ़र कर रही हैं। इन्नी ज़्यादा बस के ओवरलोड होने बारे कंडक्टर का कहना है कि जेकर असी सवारी घट ले जाते हाँ तो सानू 5000 रुपये तक का जुर्माना कर दिता जाता है। उसका कहना है कि इन्नी खचाखच भरी बस में ले जाने नाल वड्डा हादसा वापरन का डर भी बनिया रहिंदा है पर इन्हां सवारियों वल्लों इस प्रति कोई भी ध्यान नहीं दिता जा रहा अते ना ही अपनी जान नूं कीमती समझा जा रहा है। उत्थे मौजूद सवारियों वल्लों मंग की गई कि औरतों के फ्री सफ़र नूं बंद कर देना चाहिए है। बस कंडक्टर का कहना है कि इन्नी ज़्यादा बस भरन की सारी जिम्मेवारी पंजाब रोडवेज के अधिकारियों की बनती है जिन्हों वलों बस में भर के ले जाने के हुक्म दिए जा रहे हैं। हुशियारपुर तो GBC अपडेट के लिए नवनीत सिंह चीमा की रिपोर्ट। ਤੁਸੀਂ ਵੇਖ ਸਕਦੇ ਹੋ ਹੁਸ਼ਿਆਰਪੁਰ ਤੋਂ ਲੁਧਿਆਣਾ ਨੂੰ ਜਿਹੜੀ ਬੱਸ ਜਾ ਰਹੀ ਹੈ ਕਿਵੇਂ ਸਵਾਰੀ ਨਾਲ ਤੁੰਨ ਹੋ ਰਹੀ ਹੈ ਬੱਸ ਔਰ ਕੰਡਕਟਰ ਡਰਾਈਵਰ ਦਾ ਵੀ ਕੋਈ ਇਹ 'ਚ ਬੱਸ ਨਹੀਂ ਚੱਲ ਰਿਹਾ। हाँ जी की कहूँगा जी फ्री सफर ने लाई फ्री सफर ने ਹਾਂਜੀ ਡਰਾਈਵਰ ਸਾਹਿਬ ਹਾਂਜੀ ਕੀ ਕਹਿਣਾ ਚਾਹਾਂਗੇ ਬੱਸ ਇੰਨੀ ਭਰ ਗਈ ਹੈ ਫਿਰ ਹੁਣ ਕੀ ਕਰੀਏ ਦੱਸ ਦੱਸ ਸਪੀਚ ਕਰ ਤੇ ਫ੍ਰੀ ਸਫਰ ਨੇ ਦੁਨੀਆ ਲੈ ਲਈ ਕਾਊਂਟਰ ਤੇ ਨੀਚੇ ਨਾਨੀਆਂ ਲੱਗੜ ਦਿੰਦੀਆਂ ਬੱਸ ਸਾਰੀ ਸਾਰੀ ਬੱਸ ਲੇਡੀ ਸਵਾਰੀ ਨਾਲ ਭਰ ਗਈ ਹੈ ਜੈਂਟਸ ਨੂੰ ਜਗ੍ਹਾ ਵੀ ਨਹੀਂ ਮਿਲਦੀ ਵਿੱਚ ਜੀ ਸਫਰ ਬੰਦ ਹੋਣਾ ਚਾਹੀਦਾ ਲਓ ਜੀ ਡਰਾਈਵਰ ਕੋਲ ਵੀ ਕੋਈ ਇਸ ਚੀਜ਼ ਦਾ ਜਵਾਬ ਨਹੀਂ ਹੈ ਤੁਸੀਂ ਦੇਖ ਸਕਦੇ ਹੋ ਖਚਾ ਖਚ ਬੱਸ ਲੇਡੀ ਸਵਾਰੀ ਨਾਲ ਭਰ ਗਈ ਹੈ ਔਰ ਜੈਂਟ ਸਵਾਰੀ ਤੁਸੀਂ ਖੁਦ ਵੇਖ ਸਕਦੇ ਹੋ ਕਿ ਜੈਂਟ ਸਵਾਰੀ ਖੜੀ ਹੋ ਕੇ ਜਾ ਰਹੀ ਹੈ ਕਿਸ ਦਾ ਕਸੂਰ ਹੈ ਇਸ ਵਿੱਚ ਪੰਜਾਬ ਸਰਕਾਰ ਦਾ ਜਾਂ ਪੰਜਾਬ ਰੋਡਵੇਜ਼ ਦਾ ਜਾਂ ਜੈਂਟ ਸਵਾਰੀ ਦਾ ਕਿਸ ਨੂੰ ਦੋਸ਼ੀ ਮੰਨਦੇ ਹੋ ਜੀ ਹਾਂਜੀ ਕੀ ਨਾਮ ਹੈ ਤੁਹਾਡਾ ਜਾਨਦੀ ਰਮਨ ਕੁਮਾਰ ਮੇਰਾ ਨਾਮ ਹੈ ਹਾਂਜੀ ਕਿੱਥੇ ਜਾਣਾ ਤੁਸੀਂ ਮੈਂ ਗੁਰਾਇਆ ਜਾਣਾ ਜੀ ਤੇ ਕੀ ਇੱਥੇ ਬੱਸ ਕੋਈ ਨਹੀਂ ਹੈਗੀ ਜੀ ਅਵੇਲੇਬਲ
काफी देर तो परेशान हो रहे हैं। 2 घंटे हो गए उन्हें। तो बस हूँ गई भी है कि जी एक बस गई है फुल लोड है जी। लेडीज ज्यादा सी भी लड़ती हैं जी। कंडक्टर चला ही नहीं रहा बस ते की कहना चाहोगे सरकार नूं? सर अहीं इह कहिंदे आ बंद कर दो आधार कार्ड बंद करके चलाओ बसां सारी चलाओ सवारी नूं पूरी फैसिलिटी दो। तुहानूं किन्ने चिर हो गए खड़े इत्थे? काफी टाइम हो गया। 1 घंटा हो गया। जाना कित्थे आ? लुधियाना। लेडी सवारी वालों कहा गया कि असीं किराया भी खर्चण नूं तैयार आ पर सानूं प्राइवेट बसां वाले नहीं उतारदे रस्ते विच किते वी चकदे ही नहीं भाई पहले ते चकदे नहीं लेडी नूं देख के लोकल बस जांदी है विच जिहड़े लॉन्ग रूट दी बस होगी ओह फिर नहीं आपणे लोकल बुलांदे नहीं गे दे रहे हो फ्री दिया सारिया बंद कर दो बंद करके लो पैसे सब को सब पैसा देने तैयार है दो ना पैसा बंद कर दो लो सारिया फ्रीदियां बूटा ही राजनीति करके फ्री वाला धंधा इन्होंने चलाया है कि फ्री आप करांगे लोग सानू वोट पाउणगे तां करके चलता जी। लेडी सिर्फ फ्री करके जिन्हां भावें सरकारी मुलाजम भी ने वह भी फ्री करके चढ़दियां ने ते इन्नी हद मचाई उन्होंने कि एक आम बंदा तो मतलब जेंट्स तो खड़ के ही जाता चाहे वो पैसे खर्चे तो इन्ना दुखी है कि तो वध दुखी कोई नहीं है। लेडीज सवारी वालों भी किया गया कि जेंट्स सवारी जो किराया खर्चना ही है तो प्राइवेट बस से आ जाए। हाँ दसो जे आप सरकारी मुलाजम से सरकार का सोचेंगे कि आप प्राइवेट का सोचेंगे आप सरकारी बस से चढ़ेंगे जिम्मे वो सोचती हैं सू आप सरकारी सरकार का खजाना पर सरकारी बस से जाने तैयार हाँ सरकारी मुलाजम हाँ मैं पर मैं हमेशा खड़ के जाना पैंता जी उन्होंने सिर्फ एक आधार कार्ड की फैसिलिटी करके। किहड़ी जगह तो तुसी? मैं लुधियाने तो आई डेली अपडाउन करते नहीं मैं इतने मेडिसन लैन आया थी छुट्टी करके तो मैं 5 बजे का खड़ा तो एक बस गई है सरकारी PRDC उसे घट्टो घट 90 तो 100 सवारी होनी है। लेडीज उपरों कहदियां ने कि सानू सरकार ने फैसिलिटी सानू फैसिलिटी दी है पर सानू औखा करने ही दी है कि सानू तुसी औखा करोगे जे असी चढ़ते हैं जे कुछ लग लुग जाता तो सानू कहने साडे नाल धक्का कर साडे नाल गलत करते हैं। ਹੁਣ ਤੁਸੀਂ ਪਤਾ ਕੀਤਾ ਕਦੋਂ ਬੱਸ ਜਾਣੀ ਇੱਥੋਂ ਹੀ? ਹੁਣ ਅਜੇ ਪਤਾ ਹੀ ਨਹੀਂ ਬੱਸ ਕਦੋਂ ਜਾਣੀ ਆ ਦੇਖ ਸਕਦੇ ਕੀ ਮੰਗ ਕਰਦੇ ਆ ਕਾਉਂਟਰ ਖਾਲੀ ਪਿਆ ਮੈਂ ਤਾਂ ਜੀ ਸਰਕਾਰ ਤੋਂ ਇਹੀ ਮੰਗ ਕਰਦਾ ਕਿ ਜਿੰਨੀ ਜਲਦ ਹੋ ਸਕੇ ਜ਼ਿਆਦਾ ਕੋਈ ਇਹਦਾ ਹੱਲ ਲੱਭਿਆ ਜਾਵੇ ਜਾਂ ਇਸ ਆਧਾਰ ਕਾਰਡ ਦੀ ਫੈਸਿਲਿਟੀ ਬੰਦ ਕੀਤੀ ਜਾਵੇ ਬਸ ਜਾਂ ਨੀਲੇ ਕਾਰਡ ਵਾਲੇ ਜਿਹੜੇ ਹੈਗੇ ਆ ਘੱਟੋ ਘੱਟ ਉਹਨਾਂ ਨੂੰ ਸਿਰਫ ਇਹਦੇ 'ਚ ਫੈਸਿਲਿਟੀ ਦਿੱਤੀ ਜਾਵੇ ਹੋਰ ਕਿਸੇ ਨੂੰ ਨਾ ਦਿੱਤੀ ਜਾਵੇ ਘੱਟੋ ਘੱਟ ਥੋੜ੍ਹਾ ਜਿਹਾ ਰਸ਼ ਘਟੇਗਾ ਇਹਦੇ ਤਾਂ ਸਰਕਾਰੀ ਮੁਲਾਜ਼ਮ ਵੀ ਜਾਈ ਜਾ ਰਿਹਾ ਜਿਹਨੂੰ ਜ਼ਿਆਦਾ ਕਰਦਾ 80,000-90,000 ਤਨਖਾਹ ਲੈ ਰਹੀ ਹੈ ਲੇਡੀਜ਼ ਉਹ ਵੀ ਚੁੱਕ ਕੇ ਇੱਦਾਂ ਆਧਾਰ ਕਾਰਡ ਦਿਖਾ ਦਿੱਤੀ ਜਿਵੇਂ ਉਹਨੂੰ ਇਹ ਲੱਗਦਾ ਇਹਦਾ ਆਧਾਰ ਕਾਰਡ ਨਾ ਹੋਵੇ ਪੂਰੇ ਇਹਦਾ ਉਹ ਬਣਿਆ ਹੋਵੇ ਕੀ ਕਹਿੰਦੇ ਉਹਨੂੰ ਪਾਸਪੋਰਟ ਬਣਿਆ ਹੋਵੇ ਉਹਦੇ ਤਾਂ ਪਾਸਪੋਰਟ ਬਣ ਗਿਆ ਜਿੱਥੇ ਮਰਜ਼ੀ ਪੰਜਾਬ ਤੁਰੀ ਫਿਰਦੀ ਇਹ ਬੰਦ ਹੋਣਾ ਚਾਹੀਦਾ ਹਾਂਜੀ ਹੋਰ ਕੁਛ ਕਹਿਣਾ ਚਾਹੋਗੇ ਜੀ ਗਾੜੀ ਬਸ ਸਫ਼ਰ ਕਰਨਾ ਬਹੁਤ ਮੁਸ਼ਕਿਲ ਹੈ ਜੀ ਗਾੜੀ ਬਸ 'ਤੇ ਅਸੀਂ ਮਿਲਦੇ ਨਹੀਂ ਜਾ ਸਕਦੇ ਕਿਉਂਕਿ ਫ੍ਰੀ ਕਾਰਨ ਨਹੀਂ ਹੁੰਦਾ ਸਾਰਾ ਪ੍ਰਾਈਵੇਟ ਸਰਵਿਸ ਸਭ ਤੋਂ ਵਧੀਆ ਪ੍ਰਾਈਵੇਟ ਕਹਿੰਦੇ ਲਾਗੇ ਜਾ ਜੀ ਸਵਾਰੀ ਨਹੀਂ ਆਪਾਂ ਮੁਲਾਜ਼ਮ ਹਾਂ ਆਪਾਂ ਸਰਕਾਰ ਹੀ ਸੋਚਦੇ ਹਾਂ ਜਿੱਥੇ ਵੀ ਕਹਿੰਦੇ ਆਪਾਂ ਤਾਂ ਕਹਿੰਦੇ ਸਰਕਾਰ ਦੇ 4 ਪੈਸੇ ਵੱਡੇ ਜਾਣ ਜੀ ਮੈਂ ਮੁਲਾਜ਼ਮ ਹਾਂ ਤਾਂ ਕਰਕੇ ਮੈਂ ਸਰਕਾਰੀ ਬੱਸ 'ਤੇ ਜਾਂਦਾ ਜੀ ਮੈਂ ਪ੍ਰਾਈਵੇਟ 'ਤੇ ਨਹੀਂ ਜਾਂਦਾ ਜਿੱਥੇ ਸਾਨੂੰ ਕੋਈ ਵੀ ਪ੍ਰਾਈਵੇਟ ਦੁਖੀ ਹੋ ਕੇ ਜਾਵਾਂ ਲਾਗੇ ਜਾਂਦੇ ਆ ਸਰਕਾਰੀ ਦੇ ਕੋਹਾਂ ਤੇ ਲਾਓ ਇੱਥੇ ਸਰਕਾਰੀ ਕੋਈ ਨਹੀਂ ਹੁੰਦਾ ਇੱਥੇ ਮੇਰਾ ਤਾਂ ਪ੍ਰਾਈਵੇਟ ਸਰਵਿਸ ਸਭ ਤੋਂ ਵਧੀਆ। ਸਭ ਤੋਂ ਵਧੀਆ ਮੈਂ ਕਹਿੰਦਾ ਪ੍ਰਾਈਵੇਟ ਸਰਵਿਸ ਸਭ ਤੋਂ ਵਧੀਆ ਚਾਹੇ ਰਾਹ ਤਾਂ ਨਹੀਂ ਗੰਬਾ ਟਰਾਂਸਫਰ ਆ ਚਾਹੇ ਗੰਬਾ ਰੋਡ 'ਤੇ ਆ ਚਾਹੇ ਝਾਵਰ ਆ ਜਿਹੜੀ ਹੈ ਸਭ ਤੋਂ ਵਧੀਆ ਇਹ ਹੈ ਪ੍ਰਾਈਵੇਟ ਇਹ ਕਹਿੰਦੇ ਸਾਡੀਆਂ ਵੋਟਾਂ ਨਾ ਟੁੱਟਣ ਜੋ ਮਰਜ਼ੀ ਇਹ ਵੋਟਾਂ ਨੂੰ ਸਾਨੂੰ ਤਾਂ ਇਹੀ ਹਾਲ ਚਾਹੀਦਾ ਹਾਲ ਪ੍ਰਾਈਵੇਟ ਬੰਦ ਹੋਵੇ ਸਰਕਾਰੀ ਬੰਦ ਹੋਵੇ ਪ੍ਰਾਈਵੇਟ ਚੱਲੇ ਹਰੇਕ ਪਾਸੋਂ ਚੱਲੇ ਸਰਕਾਰੀ ਉਹ ਕੰਮ ਕਰ ਰਿਹਾ
ਬੀਬੀਆਂ ਥੋੜ੍ਹੀ ਧਰਮ ਹੋਏ ਚੱਪਲ ਧਰਮ ਲਾਓ ਅਸੀਂ ਤਾਂ ਲਾਹੁੰਦੇ ਹਾਂ ਪ੍ਰਾਈਵੇਟ ਵਾਲੇ ਬੰਦੇ ਸਰਕਾਰੀ ਬੰਦਾ ਕੋਈ ਨਹੀਂ ਲਾਉਂਦਾ ਉੱਥੇ ਤੁਸੀਂ ਕਿੱਥੇ ਜਾਣਾ ਜੀ ਅਸੀਂ ਲੋਕਲ ਹਾਂ ਭਾਅ ਜੀ ਅੱਛਾ ਲੋਕਲ ਹੋ ਹਾਂਜੀ ਤੁਸੀਂ ਬਾਰੀ ਖੜੀ ਹੈ ਤੁਹਾਨੂੰ ਡਰ ਨਹੀਂ ਲੱਗਦਾ ਤੱਟ ਲੱਗ ਜੂਗੀ ਬੱਸ ਭਰ ਕੇ ਚੱਲੀ ਹੈ ਸਾਰੀ ਇੰਨੀ ਦੇਖ ਸਕਦੇ ਹੋ ਜੀ ਸਵਾਰੀ ਨਹੀਂ ਮੰਨ ਰਹੀ ਕਿੰਨੀ ਓਵਰਲੋਡ ਸਵਾਰੀ ਬੈਠੀ ਮੈਡਮ ਨਾ ਵੇਖੋ ਮੈਡਮ ਵਿੱਚੋਂ ਗਿਰ ਜੂਗੇ ਕੌਣ ਜ਼ਿੰਮੇਵਾਰ ਹੈ ਜੀ ਆਹ ਦੇਖ ਸਕਦੇ ਹੋ ਸਵਾਰੀ ਹੋਰ ਚੜੀ ਜਾ ਰਹੀ ਹੈ ਕੁੜੀਆਂ ਕੰਡਕਟਰ ਡਰਾਈਵਰ ਦੋਨੋਂ ਵਾਰ ਵਾਰ ਕਹਿ ਰਹੇ ਨਾ ਬੈਠੋ ਓਵਰਲੋਡ ਸਵਾਰੀ ਭਰੀ ਪਈ ਹੈ ਬੱਸ ਡਰਾਈਵਰ ਨਹੀਂ ਚਲਾ ਰਿਹਾ ਡਰਾਈਵਰ ਬੱਸ ਨਹੀਂ ਚਲਾ ਰਿਹਾ ਜਿੰਨੀ ਦੇਰ ਤਾਈਂ ਬੱਸ ਨਹੀਂ ਖਾਲੀ ਹੋਏਗੀ ਤੁਸੀਂ ਦੇਖ ਸਕਦੇ ਹੋ ਬੱਸ ਚੱਲੀ ਕਿੱਥੇ ਹੈ ਜੀ ਤੁਸੀਂ ਮੈਡਮ ਕਿੱਥੇ ਜਾਣਾ ਜੀ ਲੁਧਿਆਣਾ ਤੁਸੀਂ ਮੈਡਮ ਕਿੱਥੇ ਜਾਣਾ ਜੀ ਇਹਨਾਂ ਨੇ ਜਾਣਾ ਜੀ ਡਬਿੱਡੇ ਕੁਛ ਬੋਲੋ ਇੰਨੀ ਬੱਸ ਭਰੀ ਹੈ ਇਹਦੇ ਬੁਰਾ ਹਾਲ ਆ ਡੇਲੀ ਜਾਂਦੇ ਆ ਡੇਲੀ ਜਾਂਦੇ ਬੁਰਾ ਹਾਲ ਆ ਡੇਲੀ ਇੰਨੇ ਡੇਲੀ ਡੇਲੀ ਤਾਂ ਤੁਸੀਂ ਆਉਂਦੇ ਆ ਡੇਲੀ ਇੰਨੇ ਗੱਡੀਆਂ ਮਿਸ ਨੇ ਅੱਗੇ ਡੇਲੀ ਜਾਂਦੇ ਆ ਹੋਰ ਵੀ ਬੱਸ ਜਾਂਦੀ ਹੈ ਨਹੀਂ ਚੜਾਉਂਦੇ ਹੈਗੇ ਇਹ ਤੁਹਾਡੇ ਵਰਗੇ ਨੂੰ ਚੜਾ ਲੈਂਦੇ ਆ ਉਹ ਜਿਹੜਾ ਉਹ ਇਹਦਾ ਨਾ ਤੁਸੀਂ ਜਾਣ ਨਹੀਂ ਦਿੰਦੇ ਇਹ ਤਾਂ ਕਰੈਕਟਰ ਡਰਾਈਵਰ ਨੇ ਲੈ ਕੇ ਜਾਣਾ ਨਹੀਂ ਤਾਂ ਸਾਡੇ ਕੰਨ ਦਾ ਕੰਮ ਆ ਨੇ ਵਾ ਐਸੀ ਨਾਲ ਸਾਨੂੰ ਛੁੱਟੀ ਹੁੰਦੀ ਆ ਤੁਹਾਡੇ ਫ੍ਰੀ ਹੈ ਸਾਨੂੰ ਭਰਨੇ ਪੈਣਗੇ ਕੋਈ ਗੱਲ ਨਹੀਂ ਭਰ ਲਿਓ ਜਿੰਨੇ ਭਰੋ ਤੁਹਾਡੇ ਕੋਲ ਸਾਰਾ ਕੁਝ ਬੰਦੇ ਨੂੰ ਭਰਨਾ ਪੈਣਾ ਨਹੀਂ ਇਹ ਨਹੀਂ ਪਤਾ ਫ੍ਰੀ ਦੇ ਲਈ ਕਰ ਨੂੰ 10 ਬੁੜਾ ਭਰਨਾ ਪੈਣਾ ਦੇਖੋ ਜੀ ਕੁੜੀ ਬਾਹਰ ਜੇ ਤੁਹਾਡੇ ਕਿਸੇ ਸੱਟ ਚੋਟ ਲੱਗ ਜਾਵੇ ਤਾਂ ਫਿਰ ਤੁਸੀਂ ਕਿਹਨੂੰ ਇਹਦਾ ਜ਼ਿੰਮੇਵਾਰ ਠਹਿਰਾਓਗੇ ਜੇ ਤੁਹਾਡੇ ਕੋਈ ਸੱਟ ਚੋਟ ਲੱਗ ਜਾਵੇ ਕੋਈ ਜ਼ਿੰਮੇਵਾਰ ਤੇ ਆਪ ਹੀ ਆ ਆਪ ਹੀ ਆ ਆ ਦੇਖੋ ਜੀ ਆ ਕੁੜੀ ਆ ਡੇਲੀ ਆਉਂਦੀ ਆ ਜਾਂਦੀ ਆ ਇਹਦਾ ਕਰਦੇ ਨਹੀਂ ਮੈਡਮ ਇਹ ਪਰੇਸ਼ਾਨ ਆ ਸਰਕਾਰ ਕੋ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਜਿਹੜੇ ਆਧਾਰ ਕਾਰਡ ਆ ਬੰਦ ਕਰ ਦੇਣ ਵੇ ਬੰਦ ਕਰ ਦੇ ਸਾਰੇ ਤਸੱਲੀ ਨਾਲ ਘਰ ਆਪਣੇ ਬਹਿ ਜੂਗੇ ਇਹ ਬੱਸਾਂ ਇੰਨੀਆਂ ਭਰ ਕੇ ਨਾ ਜਾਊਗੀਆਂ ਜੇ ਇੰਨੀ ਪ੍ਰੋਬਲਮ ਹੁੰਦੀ ਹੈ ਨਾ ਆਧਾਰ ਕਾਰਡ ਬੰਦ ਕਰ ਦੇਣ ਕੋਈ ਗੱਲ ਨਹੀਂ ਤਾਂ ਤੁਸੀਂ ਕਿਰਾਇਆ ਖਰਚਾ ਵੀ ਜਾ ਸਕਦੇ ਆ ਆਪਣੀ ਸੇਫਟੀ ਲਈ ਤਾਂ ਹੁਣ ਵੀ ਕਰ ਸਕਦੇ ਹੋ ਤੁਸੀਂ ਸਾਡੀ ਸੇਫਟੀ ਸਾਡੇ ਹੱਥ 'ਤੇ ਠੀਕ ਆ ਨਾ ਅਸੀਂ ਕਰ ਸਕਦੇ ਆ ਆਪਣੀ ਸੇਫਟੀ ਆ ਦੇਖੋ ਜੀ ਇਹ ਲੜਕੀਆਂ ਕਹਿ ਰਹੀਆਂ ਕਿ ਆਪਾਂ ਇਸ ਤੋਂ ਬਾਅਦ ਦੀ ਬੱਸ 'ਚ ਨਹੀਂ ਜਾਣਾ ਜਾਂ ਜੈਂਟਸ ਕੁਛ ਵੀ ਕਰ ਸਕਦੇ ਨਾ ਲੇਡੀਜ਼ ਵੀ ਕੁਛ ਵੀ ਕਰ ਸਕਦੀ ਆ ਨਹੀਂ ਮੈਡਮ ਤੁਹਾਨੂੰ ਇਹ ਨਹੀਂ ਕਹਿ ਰਹੇ ਹੁਣ ਡਰਾਈਵਰ ਕਹਿ ਰਿਹਾ ਕਿ ਜਿੰਨੀ ਦੇਰ ਦੀ ਖਾਲੀ ਨਹੀਂ ਆਊਗੀ ਮੈਂ ਬੱਸ ਨਹੀਂ ਚਲਾਉਂਗੀ ਜਾਣ ਸਾਨੂੰ ਇਹ ਵੀ ਦੱਸੋ ਅਗਲੀ ਬੱਸ ਪ੍ਰਾਈਵੇਟ ਚੱਲੀ ਉੱਥੇ ਬਹਿ ਜਾਓ ਉਹ ਨਹੀਂ ਚੜਾਉਂਦੇ ਉਹਨਾਂ ਨੂੰ ਪੁੱਛ ਲੈ ਆਇਓ ਤੁਹਾਨੂੰ ਬਿਠਾਵਾਂਗੇ ਪ੍ਰਾਈਵੇਟ ਕਿਉਂ ਨਹੀਂ ਉਹਨਾਂ ਨੂੰ ਜਾ ਕੇ ਪੁੱਛ ਲੈ ਗੱਲੇ ਕਹਿੰਦੇ ਆ ਉਸ ਤੋਂ ਬਾਅਦ ਚੜਿਓ ਜੋ ਬੱਸ ਸਾਰੀ ਭਰ ਜੂਗੀ ਠੀਕ ਆ ਨਾ ਜਿਹੜੀ ਜਗ੍ਹਾ ਤੁਸੀਂ ਹੁਸ਼ਿਆਰਪੁਰ ਜਾਣਾ ਕਿ ਡਵਿੱਡੇ ਲੋਕਾਂ ਸਵਾਰੀ ਕੋਈ ਨਹੀਂ ਚੜਾਉਂਦਾ ਠੀਕ ਆ ਨਾ ਇਹ ਸਰਕਾਰ ਇਹ ਪਹਿਲਾਂ ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ ਠੀਕ ਆ ਨਾ ਲੋਕਲ ਵਾਲੇ ਕਿੱਥੇ ਜਾਣ ਆ ਦੇਖੋ ਜੀ ਕੁੜੀਆਂ ਆਪਣਾ ਕਿਰਾਇਆ ਵੀ ਖਰਚਣ ਨੂੰ ਤਿਆਰ ਆ ਅਸੀਂ ਕਿਰਾਇਆ ਖਰਚ ਸਕਦੇ ਹਾਂ ਜੀ ਨਾ ਇੰਨੀ ਗੁੰਜਾਇਸ਼ ਹੈਗੀ ਆ ਸਾਡੇ ਪਰ ਇਹਨਾਂ ਨੂੰ ਇਹੀ ਸਾਡੀ ਸ਼ਿਕਾਇਤ ਆ ਸਰਕਾਰ ਨੂੰ ਕਿ ਤੁਹਾਨੂੰ ਲੋਕਲ ਸਵਾਰੀ ਨੂੰ ਨਹੀਂ ਬਿਠਾਇਆ ਜਾਂਦਾ ਨਹੀਂ ਬਿਠਾਇਆ ਜਾਂਦਾ ਤੇ ਲੋਕਲ ਸਵਾਰੀ ਕੀ ਕਰੇ ਤੁਰ ਕੇ ਤਾਂ ਜਾ ਨਹੀਂ ਸਕਦੇ ਲੇਡੀਜ਼ ਅਸੀਂ ਕਿਹੜੀ ਜਗ੍ਹਾ ਆਪਣਾ ਟਵਿੱਟੇ ਹੈ ਨਾ ਪਗਵਾੜੇ ਰੋਡ ਵਾਲੀ ਸਾਈਡ ਤੇ ਹਾਂ ਜੀ ਜਿਹੜਾ ਲੋਕਲ ਸਾਨੂੰ ਲੈ ਰਿਹਾ ਕਹਿੰਦਾ ਅਸੀਂ ਕਿਰਾਇਆ ਖਰਚ ਸਕਦੇ ਹਾਂ ਸਾਨੂੰ ਇਹ ਨਹੀਂ ਕਿ ਆਧਾਰ ਕਾਰਡ ਹੈ ਸੱਚੀ ਕਹਿੰਦਾ ਜੋਬ ਕਰਦੇ ਤੁਸੀਂ ਹਾਂਜੀ ਜੋਬ ਕਰਦੇ ਆ ਦੇਖ ਸਕਦੇ ਓਵਰਲੋਡ ਬੱਸ ਭਰੀ ਪਈ ਹੈ ਜਿਹੜੇ ਕਿ ਡਰਾਈਵਰ ਨੇ ਵੀ ਹੱਥ ਖੜੇ ਕਰਤੇ ਆ ਕਿ ਅਸੀਂ ਬੱਸ ਨਹੀਂ ਲੈ ਕੇ ਜਾਣਾ ਆਪਣੀ ਸੇਫਟੀ ਅਸੀਂ ਆਪ ਕਰ ਸਕਦੇ ਆ ਉਹ ਚਲਾ ਕੇ ਜੀ ਸਵਾਰੀ ਹੈ ਟਾਈਮ ਬਾਹਰ ਖੜੀ ਹੈ ਬੱਸ ਕਰ ਯਾਰ ਬੰਦ ਕਰ ਦੇ ਓਏ ਚੱਲ ਫਿਰ ਓਏ ਚੱਲ ਜੇ ਇੰਨੀ ਲੇਡੀਜ਼ ਦੀ ਪ੍ਰੋਬਲਮ ਹੈ ਤਾਂ ਅਸੀਂ ਸਲੂਤਾ ਹੋਰ ਵਧੀਆ ਚਲਾਉਂਗੇ
ਪ੍ਰਾਈਵੇਟ ਵਾਲਿਆਂ ਨੂੰ ਕਹੋ ਕਿ ਇਹਨਾਂ ਨੂੰ ਲੈ ਕੇ ਜਾਓ। ਜਿਹੜੀਆਂ ਬੀਬੀਆਂ ਕਿਰਾਇਆ ਖਰਚ ਕੇ ਰਾਜੀ ਨਹੀਂ ਰੋਡਵੇਜ਼ ਤੇ ਜਾਂਦੀਆਂ ਫ੍ਰੀ ਸਫ਼ਰ ਲਈ, ਅਸੀਂ ਖਰਚ ਸਕਦੇ ਆ ਉਹਨਾਂ ਨੂੰ ਫੇਰ ਸਾਰਾ ਲੈ ਕੇ ਜਾਣ ਠੀਕ ਆ ਨਾ, ਮਗਰ ਵੀ ਰੋਡਵੇਜ਼ ਤੇ ਆ ਤੇ ਜਿਹੜੇ ਕਿਤੇ ਕਿਤੇ ਆ ਉਹਨਾਂ ਨੂੰ ਚਾਹੀਦਾ, ਜੈਂਟਸ ਨੂੰ ਚਾਹੀਦਾ ਕਿ ਅਸੀਂ ਬਾਅਦ ਵਿੱਚ ਵੀ ਆ ਸਕਦੇ ਆ ਠੀਕ ਆ ਨਾ, ਸਾਨੂੰ ਤਾਂ ਉਹ ਜੈਂਟਸ ਨੂੰ ਤਾਂ ਆਗਾ ਨਹੀਂ ਚਾਹੀਦਾ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਦੁਰਘਟਨਾ ਹੋ ਸਕਦੀ ਹੈ। ਜਾਣ ਫਲੀਟ ਬੱਸਾਂ ਦਾ ਨੰਬਰ ਦੋ 'ਤੇ ਜਾਂ ਫਿਰ ਲੇਡੀਜ਼ ਕਿਰਾਇਆ ਜਿਹੜਾ ਉਹ ਅੱਧਾ ਕੀਤਾ ਜਾਵੇ, ਜਿਹਦੇ ਕਰਕੇ ਬੰਦਿਆਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ ਡਿਊਟੀਆਂ 'ਤੇ ਜਾਣ ਵਾਲਿਆਂ ਨੂੰ, ਜਿਸ ਕਰਕੇ ਰੋਡਵੇਜ਼ ਦੀਆਂ ਬੱਸਾਂ ਫੁੱਲ ਭਰੀਆਂ ਜਾ ਰਹੀਆਂ, ਕਨੈਕਟਰਾਂ ਨੂੰ ਵੀ ਪਰੇਸ਼ਾਨੀ ਆ, ਲੜਾਈ ਦਾ ਘਰ, ਚੋਰੀ ਦਾ ਵੱਧ ਖਤਰਾ, 30% ਜਨਾਨੀਆਂ ਵਿੱਚ ਚੋਰੀ ਦਾ ਹੁਸ਼ਿਆਰਪੁਰ ਅੱਡੇ 'ਚ ਪਰਸੋਂ ਜੈਨੀ ਜਿਹੜੀ ਕੱਟੀ ਉਹ ਵੀਡੀਓ ਚੜ੍ਹੀ ਨੈੱਟ 'ਤੇ ਵੀ ਚੜ੍ਹੀ ਆ, ਇਸ ਕਰਕੇ ਸਰਕਾਰ ਨੂੰ ਇਹੀ ਹੋਣਾ ਚਾਹੀਦਾ ਇੱਕ ਤਾਂ ਸਸਤਾ ਕਿਰਾਇਆ ਘੱਟ ਕੀਤਾ ਜਾਵੇ ਜਿਹੜਾ ਕਿ ਫ੍ਰੀ ਦੀ ਜਿਹੜੀ ਸਹੂਲਤ ਹੈ ਉਹਦੇ ਕਰਕੇ ਜ਼ਿਆਦਾ ਮੰਦਾ ਨਾਲ ਜੈਂਟਸ ਵਾਰੀ ਜਿਹੜੀ ਖੜ ਕੇ ਜਾ ਰਹੀ ਹੈ ਜੀ, ਆਹ ਦੇਖੋ ਜੀ ਆਹ ਫੁੱਲ ਗੱਡੀ ਜਾ ਰਹੀ ਹੈ, ਹੁਣ ਦੇਖੋ ਇੱਧਰ ਜਰਾ ਕੈਮਰਾ ਮਾਰਿਓ, ਲੁਧਿਆਣੇ ਨੂੰ ਗੱਡੀ ਜਾ ਰਹੀ, ਚਿੰਤਪੁਰਨੀ ਤੋਂ ਫੁੱਲ ਆਈ ਹੈ ਗੱਡੀ, ਇਹ ਇੰਨੀ ਸਵਾਰੀ ਜਿਹੜੀ ਬਾਰੀਆਂ 'ਚ ਖੜੀ ਹੈ। ਜਿਹੜੀ